ਇੱਥੇ ਦਫਨਾਇਆ ਸੀ ਰੋਜ਼ ਨੂੰ ਆਪਾਂ, ਅਤੇ ਇੱਥੇ ਲੋਕ ਟੱਪੀ ਸੀ ਇਹਦੇ ਉੱਪਰ, ਇਹ ਚੱਕ ਕੇ ਸਾਈਡ 'ਤੇ ਰੱਖ ਤੀ। ਹੁਣ ਆਹ ਬੂਟਾ ਗਾ ਜੀ, ਛੋਟਾ ਜਿਹਾ ਫੁੱਲਾਂ ਦਾ, ਅਤੇ ਚੱਲ ਹੈਰੀ ਕਰ ਲਾ ਬਸ, ਇੱਥੇ ਉਹ ਕਰਦੇ ਹਾਂ ਹੁਣ, ਇੱਥੇ ਲਾਉਂਦੇ ਹਾਂ ਸਾਰਾ ਪੱਟ ਲੈਣ, ਠੀਕ ਆ, ਉਸ ਮਾਰ ਕੇ ਚੰਗੀ ਤਰ੍ਹਾਂ ਕੀ ਲੱਭ ਲਿਆ ਓਏ, ਕਿੱਥੋਂ ਲੱਭਿਆ ਓਏ ਇਹ ਰੂੜੀ ਦਾ ਲਾਉਂਦਾ ਜੀ ਉਹਦੇ, ਆਹ ਦੇਖ ਕੀ ਕਹਿੰਦਾ, ਦੂਜਾ ਤੇ ਇਹਦਾ, ਇਹਦਾ ਦੂਜਾ ਹੈ ਨਾ, ਇਹਦਾ ਦੂਜਾ ਇੱਕ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਵੈਲਕਮ ਹੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ, ਅਤੇ ਅੱਜ ਹੈਗੇ ਜੀ 26 ਜੂਨ, ਜੂਨ ਦਾ ਮਹੀਨਾ ਚੱਲਦਾ ਗਾ, 26 ਤਰੀਕ ਅੱਜ, ਅਤੇ ਅੱਜ ਦੇ ਦਿਨ ਹਰੇਕ ਸਾਲ ਨਾ ਰੋਜ਼ੀ ਦਾ ਜਨਮ ਦਿਨ ਹੁੰਦਾ ਸੀ, ਅਤੇ ਜਿਨ੍ਹਾਂ ਨੇ ਆਪਣੇ ਵਲੌਗ ਸ਼ੁਰੂ ਤੋਂ ਦੇਖੇ ਨੇ ਉਹਨਾਂ ਨੂੰ ਪਤਾ ਕਿ ਆਪਣੇ ਘਰ ਇੱਕ ਡੌਗੀ ਰੱਖਿਆ ਹੁੰਦਾ ਸੀ ਜਿਹਦੇ ਨਾਮ ਸੀ ਰੋਜ਼ੀ, ਫੀਮੇਲ ਸੀ ਉਹ, ਅਤੇ ਉਹਦੀ ਨਾ ਕਿ ਕਿਡਨੀ ਦੇ ਵਿੱਚ ਇਨਫੈਕਸ਼ਨ ਹੋਣ ਕਰਕੇ ਉਹਦੀ ਡੈਥ ਹੋ ਗਈ ਸੀ। ਕਾਫੀ ਟਾਈਮ ਹੋ ਗਿਆ ਉਹਨੂੰ ਡੈਥ ਹੋਈ ਨੂੰ, ਹੁਣ ਵੀ 5-6 ਮਹੀਨੇ ਵਾਂਗੂ ਹੋ ਗਏ ਹੋਣਗੇ। ਅਤੇ ਅੱਜ ਦੇ ਦਿਨ ਹਰੇਕ ਸਾਲ ਉਹਦਾ ਸੀ ਬਰਥਡੇ ਸੈਲੀਬ੍ਰੇਟ ਕਰਦੇ ਹੁੰਦੇ ਸੀ ਰੋਜ਼ੀ ਦਾ, ਜਿੱਥੇ ਆਪਾਂ ਨਾ ਰੋਜ਼ੀ ਨੂੰ ਦਫਨਾਇਆ ਸੀ, ਆਪਣੇ ਘਰ ਹੀ ਦਫਨਾਇਆ ਸੀ ਰੋਜ਼ੀ ਨੂੰ, ਬਲੌਗ ਦੇਖਿਆ ਹੋਣਾ ਕਹੀਏ ਨਾ ਆਪਣਾ। ਅਤੇ ਉੱਥੇ ਹੁਣ ਆਪਾਂ ਅੱਜ ਇੱਕ ਬੂਟਾ ਲਾਉਣ ਲੱਗੇ ਹਾਂ ਰੋਜ਼ੀ ਦੇ ਨਾਂ 'ਤੇ, ਉੱਥੇ ਹੁਣ ਹੈਰੀ ਦੋਨੇ ਅਬੀ ਨੇ ਜਿਹੜੀ ਉੱਪਰ ਨਾ ਲੋਕਟ ਰੱਖੀ ਹੋਈ ਸੀ, ਅਸੀਂ ਉਹ ਮਿੱਟੀ ਦੇ ਉੱਪਰ ਢੇਰੀ ਦੇ ਉੱਪਰ ਲੋਕਟ ਰੱਖੀ ਹੋਈ ਸੀ, ਉਹ ਲਾ ਕੇ ਲੋਕਟ ਸਾਈਡ 'ਤੇ ਰੱਖਦੇ ਨੇ, ਅਤੇ ਉੱਥੇ ਇੱਕ ਫੁੱਲਾਂ ਦਾ ਬੂਟਾ ਲਾਉਂਦੇ ਹਾਂ, ਹੈ ਨਾ, ਤਾਂ ਕਿ ਹਮੇਸ਼ਾ ਉਹ ਰੋਜ਼ੀ ਦੀ ਥਾਂ 'ਤੇ ਉੱਪਰ ਹਮੇਸ਼ਾ ਰੋਜ਼ੀ ਦੀ ਥਾਂ 'ਤੇ ਉੱਪਰ ਰਹੇ ਉੱਥੇ ਉਹ। ਵੈਸੇ ਲਾਉਣਾ ਤਾਂ ਕਾਫੀ ਟਾਈਮ ਪਹਿਲਾਂ ਸੀ, ਕੁਛ ਟਾਈਮ ਪਹਿਲਾਂ ਸੀ ਤਾਂ ਨਹੀਂ ਲਾਇਆ ਹੈਗਾ, ਕਿ ਤਾਂ ਕਿ ਉਹ ਜਿਹੜੀ ਜਾਣੀ ਕਿ ਬਾਡੀ ਹੁੰਦੀ ਆ, ਸਰੀਰ ਹੁੰਦਾ ਗਾ, ਉਹ ਗਲਣਾ ਸ਼ੁਰੂ ਹੁੰਦਾ ਹੁੰਦਾ ਗਾ, ਤਾਂ ਕਰਕੇ ਆਪਾਂ ਲਾਇਆ ਨਹੀਂ, ਜਾਣੀ ਕਿ ਘਰਦੇ ਕਹਿੰਦੇ ਵੀ ਕੁਛ ਟਾਈਮ ਬਾਅਦ ਆਪਾਂ ਠਹਿਰ ਕੇ ਲਾਵਾਂਗੇ, ਕੁਛ ਕੁ ਮਹੀਨੇ ਜਾਂ 3 ਜਾਂ 4 ਮਹੀਨੇ ਬਾਅਦ ਲਾਵਾਂਗੇ ਆਪਾਂ ਠਹਿਰ ਕੇ। ਅਤੇ ਹੁਣ ਕੁਛ ਕੁ ਮੰਥ ਹੋ ਚੁੱਕੇ ਨੇ, ਹੁਣ ਆਪਾਂ ਬੂਟਾ ਲਾਉਣ ਲੱਗੇ ਹਾਂ, 2 ਬੂਟੇ ਲਾਉਣੇ ਨੇ ਵੈਸੇ ਤਾਂ, ਅਤੇ ਇੱਕ ਜਿਹੜਾ ਫੁੱਲਾਂ ਦਾ ਬੂਟਾ ਲਾਉਣਾ ਗਾ ਉਹ ਬਿਲਕੁਲ ਰੋਜ਼ੀ ਦੀ ਥਾਂ 'ਤੇ ਲਾਉਣਾ ਗਾ। ਚਲੋ ਦਫਨਾਇਆ ਸੀ ਰੋਜ਼ ਨੂੰ ਆਪਾਂ, ਅਤੇ ਇੱਥੇ ਲੋਕ ਟੱਪੀ ਸੀ ਇਹਦੇ ਉੱਪਰ, ਇਹ ਚੱਕ ਕੇ ਸਾਈਡ 'ਤੇ ਰੱਖ ਤੀ। ਹੁਣ ਇੱਥੋਂ ਆ ਮਿੱਟੀ ਕਰਦੇ ਹਾਂ ਸਾਈਡ 'ਤੇ, ਬਿਲਕੁਲ ਇਹ ਕਾਫੀ, ਇਹ ਉਦੋਂ ਦੀ ਇਹ ਮਿੱਟੀ ਬਿਲਕੁਲ ਅਸੀਂ ਸੇੜੀ ਨਹੀਂ ਹੈਗੀ, ਨਾ ਲੋਕਟਾਂ ਉੱਪਰੋਂ ਕੱਢੀਆਂ ਸੀਆਂ, ਫਰਸ਼ ਦੀਆਂ ਲੋਕਟਾਂ ਪੱਟ ਕੇ ਇੱਥੋਂ ਟੋਆ ਪੱਟਿਆ ਸੀ ਅਸੀਂ। ਅਤੇ ਹੁਣ ਇਹਦੇ ਉੱਪਰ ਆਪਾਂ ਫੁੱਲਾਂ ਦਾ ਬੂਟਾ ਲਾਉਣ ਲੱਗਦੇ ਹਾਂ, ਫੁੱਲਾਂ ਦਾ ਬੂਟਾ ਲਿਆਂਦਾ ਗਾ ਦਿਖਾਉਂਦੇ ਹਾਂ ਤੁਹਾਨੂੰ। ਆਹ ਬੂਟਾ ਗਾ ਜੀ, ਛੋਟਾ ਜਿਹਾ ਫੁੱਲਾਂ ਦਾ, ਅਤੇ ਚੱਲ ਹੈਰੀ ਕਰ ਲਾ ਬਸ, ਇੱਥੇ ਉਹ ਕਰਦੇ ਹਾਂ ਹੁਣ, ਇੱਥੇ ਲਾਉਂਦੇ ਹਾਂ ਸਾਰਾ ਪੱਟ ਲੈਣ, ਠੀਕ ਆ, ਉਸ ਮਾਰ ਕੇ ਚੰਗੀ ਤਰ੍ਹਾਂ। ਇੱਕ ਚੀਜ਼ ਹੋਰ ਦਿਖਾਉਂਦੇ ਹਾਂ ਤੁਹਾਨੂੰ ਹੁਣ ਆਪਾਂ, ਅਤੇ ਇੱਥੋਂ ਨਾ ਕਬਾੜੀਏ ਦੇ ਹੋ, ਅਸੀਂ 1-2 ਟੈਂਕੀਆਂ ਲੈਤੀਆਂ ਨੇ, ਜਿਵੇਂ ਕਿ ਕਬਾੜ 'ਚ ਪਈਆਂ ਹੁੰਦੀਆਂ ਨੇ, ਖਰਾਬ ਟੈਂਕੀਆਂ ਹੁੰਦੀਆਂ ਨੇ ਪਲਾਸਕਟ ਦੀਆਂ, 500 ਲੀਟਰ ਦੀਆਂ, ਹਾਂ ਪਲਾਸਕਟ ਦੀਆਂ, ਮੇਰੇ ਸਾਹਮਣੇ ਪਈ ਆ। ਅਤੇ ਉਹ ਆਪਾਂ ਉੱਪਰੋਂ ਇੱਕ ਤਾਂ ਵਢਾ ਲਈ, ਉੱਪਰੋਂ ਕਟਿੰਗ ਕਰਾ ਲਈ ਇੱਕ ਦੀ ਉੱਪਰੋਂ, ਇੱਕ ਦੀ ਉੱਪਰੋਂ ਕਰਾਉਣੀ ਆ, ਉਹ ਦੇਖਾਂਗੇ, ਉਹ ਨਹੀਂ ਉਹ ਸਾਈਜ਼ ਕਰਾਉਂਦੇ ਨਹੀਂ ਹੈਗੇ। ਇਹਦੇ 'ਚ ਆਪਾਂ ਬੂਟਾ ਲਾਉਣ ਲੱਗਦੇ, ਇੱਕ ਦਿਖਾਉਂਦੇ ਹਾਂ ਤੁਹਾਨੂੰ ਇਹ ਵੀ। ਦੇਖੋ ਆਹ ਤਾਂ ਆਪਣੀ ਬਾੜੀ ਆ, ਛੋਟੀ ਜਿਹੀ, ਹੈ ਨਾ, ਵਿਹੜੇ 'ਚ, ਅਤੇ ਆਹ ਟੈਂਕੀ ਆ ਉਹ, ਇਹ ਉੱਪਰੋਂ ਕਟਿੰਗ ਕਰਾ ਲਈ ਉੱਥੋਂ ਹੀ ਜਿੱਥੋਂ ਲਿਆਂਦੀ ਸੀ ਅਸੀਂ, ਕਟਿੰਗ ਕਰਾ ਲਈ। ਅਤੇ ਹੁਣ ਇਹਦੇ 'ਚ, ਇਹਦੇ ਵਿੱਚ ਮਿੱਟੀ ਫਿੱਲ ਕਰਕੇ, ਪੂਰੀ ਮਿੱਟੀ ਭਰ ਕੇ ਉੱਪਰ ਤੱਕ, ਪੂਰੀ ਮਿੱਟੀ ਭਰ ਕੇ ਅੱਜ ਬੂਟਾ ਲਾਉਣਾ। ਇੱਕ ਬੂਟਾ ਕਿਹੜਾ ਲਾਉਣਾ ਸਾਨੂੰ ਉਹ ਵੀ ਦਿਖਾਉਂਦੇ ਆਪਾਂ। ਮਿੱਟੀ ਲਿਆਂਦੀ ਵਿਹੜੇ 'ਚ ਆਪਾਂ, ਹੈ ਨਾ, 3-4 ਰੇੜੀਆਂ ਸੁੱਟ ਲਈਆਂ ਸੀ ਉਰੇ, ਲਿਆ ਕੇ ਹੈਰੀ ਹੋਣੀਆਂ ਨੇ ਦੁਪਹਿਰ ਟਾਈਮ। ਅਤੇ ਹੁਣ ਇੱਥੋਂ ਹੀ ਆ 2 ਜਿਵੇਂ ਕਿ ਆਪਾਂ ਤਸਲੇ ਭਰ ਭਰ ਕੇ ਉਹਦੇ 'ਚ ਸੁੱਟਾਂਗੇ, ਅਤੇ ਫਿਰ ਬੂਟਾ ਲਾਉਣਾ, ਅਤੇ ਨਾਲੇ ਥੋੜ੍ਹੀ ਜਿਹੀ ਖਾਦ ਪਾਵਾਂਗੇ ਵਿੱਚ ਆਪਾਂ, ਜਿਹੜੀ ਉਹ ਹੁੰਦੀ ਆ ਜਿਹਦੇ ਨਾਲ ਜਾਣੀ ਕਿ ਜ਼ਿਆਦਾ ਵਧੀਆ ਫੈਲਦਾ ਗਾ ਬੂਟਾ, ਹੈ ਨਾ, ਜ਼ਿਆਦਾ ਛੇਤੀ ਪ੍ਰੋਡਿਊਸ ਹੁੰਦਾ ਗਾ। ਵੀ ਦੇਖਦੇ ਹਾਂ, ਚਲੋ ਆ ਲਿਆਂਦੀ ਆ, ਇਹ ਪੂਰੀ ਦੀ ਪੂਰੀ ਹੈ, ਬਿਲਕੁਲ ਬਿਲਕੁਲ ਠੀਕ ਪਈ ਆ ਇਹ, ਹੈ ਨਾ, ਮਜ਼ਬੂਤ ਆ ਇਹ ਪੂਰੀ। ਉੱਪਰੋਂ ਆਪਾਂ ਕਟਿੰਗ ਨਹੀਂ ਕਰਾਈ ਹੈਗੀ, ਉਹ ਜਿਹੜੀ ਦੂਜੀ ਪਈ ਆ ਉਹ ਉੱਪਰੋਂ ਆਪਾਂ ਕਟਿੰਗ ਤਾਂ ਕਰਾਈ ਸੀ ਕਿਉਂਕਿ ਇੱਥੋਂ ਉਹ
ਉਹਦੇ ਛੇਦ ਜਿਹੇ ਹੋਏ ਹੋਏ ਸੀ, ਇੱਕ ਦੋ ਕੁ ਇੱਧਰੋਂ ਸੀ ਅਤੇ ਦੂਜੇ ਪਾਸਿਓਂ ਛੇਦ ਜਿਹੇ ਹੋਏ ਹੋਏ ਸੀ, ਉਹ ਤਾਂ ਉੱਪਰ ਆਪਾਂ ਕਟਿੰਗ ਕਰਾਤੀ ਸੀ ਇੰਨੀ ਕੁ ਹਾਫ ਰੱਖੀ ਆ ਉਹ ਵਾਲੀ ਆਪਾਂ, ਅਤੇ ਇਹ ਆਪਾਂ ਕੰਪਲੀਟ ਰੱਖੀ ਆ। ਇਹ ਵੈਸੇ ਇੱਥੇ ਨਹੀਂ ਰੱਖਣੀ ਹੈਗੀ, ਦੇਖਦੇ ਹਾਂ ਇਹਦਾ ਕੀ ਕਰਨਾ ਗਾ, ਇਹਦੇ ਵਿੱਚ ਵੀ ਲਾਵਾਂਗੇ ਕੁਛ ਨਾ ਕੁਛ ਬੂਟੇ, ਕੁਛ ਦੇਖਾਂਗੇ ਇਹਨੂੰ ਕਟਿੰਗ ਕਰਾ ਲਾਂਗੇ, ਚਾਹੇ ਜੇ ਨਹੀਂ ਕਰਾਉਣੀ ਹੋਈ ਘਰ ਦੇ ਨਹੀਂ ਵੀ ਕਰਾਵਾਂਗੇ, ਅਤੇ ਇਹਦਾ ਫਿਰ ਦੇਖਾਂਗੇ ਫਿਲਹਾਲ। ਹੁਣ ਆਪਾਂ ਉਹ ਦੋ ਉਹ ਦੂਜੀ ਦੇਖਦੇ ਹਾਂ ਜੋ, ਬਸ ਇੰਨਾ ਕੁ ਟੋਆ ਪੱਟਿਆ ਆਪਾਂ, ਜ਼ਿਆਦਾ ਡੂੰਘਾ ਨਹੀਂ ਕਰਿਆ ਹੈਗਾ, ਆਲੇ ਦੁਆਲੇ ਪੱਟ ਜੀ ਬਣਾਤੀ ਜਿਹੜੇ 'ਚੋਂ ਮਿੱਟੀ ਨਿਕਲੀ ਸੀ ਜਾਂ ਉੱਪਰ ਪਈ ਸੀ, ਅਤੇ ਹੈਰੀ ਆ ਪਾੜ ਦੋ ਯਾਰ ਲਫਾਫਾ ਜਿਹਾ। ਇਹ ਫੁੱਲਾਂ ਵਾਲਾ ਬੂਟਾ ਹੈਰੀ, ਕਿਹੜਾ ਬੂਟਾ ਫੁੱਲਾਂ ਵਾਲਾ, ਇਹ ਨਾਮ ਨਹੀਂ ਪਤਾ, ਇਹੀ ਲੈਣ ਗਏ ਸੀ, ਹੈਰੀ ਸੀ, ਅਵੀ ਸੀ ਅਤੇ ਹਰਮਨ ਸੀ, ਤਿੰਨੇ ਜਾਣੇ ਸੀ। ਇਹ ਪੈ ਭਲਾ ਪਾਣੀ ਦਾ ਓਏ, ਉਹ ਪੈ ਪਿਆ ਵੀ ਉੱਥੇ ਚੱਕ ਲੱਗੀ ਯਾਰ ਮਿੱਟੀ ਜੀ ਭੋਰਦੀ ਥੋੜ੍ਹੀ ਜਿਹੀ, ਉਹ ਕਰਕੇ ਉਹ ਥੋੜ੍ਹੀ ਆਲੇ ਦੁਆਲੇ ਮਿੱਟੀ ਜੀ ਪਾ ਦੇ, ਡੜੇ ਜੇ ਕੱਢ ਕੇ ਬਾਹਰ, ਉਹ ਆਲੇ ਦੁਆਲੇ ਮਿੱਟੀ ਆਲੇ ਦੁਆਲੇ ਪਾ ਲਾ ਦੇ ਬਰਾਬਰ ਜਿਹਾ ਕਰ ਦੇ, ਥੋੜ੍ਹੀ ਥੋੜ੍ਹੀ ਮਿੱਟੀ ਜੀ ਉਹ ਭਾਂਦਾ ਲਾ ਰੁਕ ਜਾ ਲੀ, ਬਸ ਬਸ ਜ਼ਿਆਦਾ ਨਾ ਕਰੀ, ਜ਼ਿਆਦਾ ਨਾ ਕਰੀ, ਡੜੇ ਜੇ ਕੱਢ ਦੇ ਬਾਹਰ, ਬੂਟਾ ਤਾਂ ਪੱਲਾ ਥੋੜ੍ਹੇ ਜਿਹੇ ਪਾਣੀ ਪਾ ਦੇਈਏ ਨਾਲ ਹੁੰਦੇ, ਜਿਹੜੀਆਂ ਬੱਟ ਜੀ ਆਪਾਂ ਦੇਖਦੇ ਉਹਨੂੰ ਪੱਕੀ ਕਰ ਦਈਏ, ਜਾਂ ਫਿਰ ਆਲੇ ਦੁਆਲੇ ਜਿਹੜੀਆਂ ਲੋਕਟ ਇੱਧਰ ਪਈ ਆ, ਇੱਧਰ ਪਈ ਆ ਕਾਫੀ ਜ਼ਿਆਦਾ ਜਿਹੜੀ, ਉਹ ਪੱਟੀ ਸੀ ਉਹ ਪਰਸ ਤੋਂ, ਉਹ ਕਰ ਦਾਂਗੇ ਠੀਕ ਕਰ ਦਾਂਗੇ। ਉਹਨੂੰ ਕਹੀਂ ਛੱਡ ਛੱਡਦਾ ਪਾਣੀ ਨੇ, ਕਰੰਟ ਕੈਮਰਾ ਆਨ ਕਰਿਆ ਹੋਇਆ ਮੇਰਾ, ਬਾਲਾ ਮੈਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ, ਪਤਾ ਨਹੀਂ ਕੀ ਗੱਲ, ਬਾਲਾ ਜ਼ਿਆਦਾ ਆਉਂਦਾ ਹੈਗਾ ਆਮ ਬੰਦਿਆਂ ਨਾਲੋਂ ਨਾ, ਆਮ ਨਾਲੋਂ ਮੈਂ ਬਹੁਤ ਵਾਰੀ ਨੋਟ ਕੀ ਕਰੀ ਇਹ ਗੱਲ, ਜਿਵੇਂ ਉਹ ਹੈਰੀ ਉਹ ਨਹੀਂ ਫਿਰਦੇ ਨੇ, ਅਵੀ ਉਹ ਨਹੀਂ, ਸਾਰਿਆਂ ਨੇ ਫਿਰਦੇ ਨੇ, ਉਹਨਾਂ ਨੂੰ ਇੰਨਾ ਪਸੀਨਾ ਨਹੀਂ ਹੈਗਾ ਜਿੰਨਾ ਮੈਨੂੰ ਆ ਜਾਂਦਾ ਹੈਗਾ, ਪਤਾ ਨਹੀਂ ਗੱਲ, ਗਰਮੀ ਮੈਥੋਂ ਬਿਲਕੁਲ ਨਹੀਂ ਸਹਿ ਹੁੰਦੀ, ਠੰਡ ਠੰਡ ਆਰਾਮ ਨਾਲ ਸਹੀ ਜਾਂਦੀ ਹੈ। ਬਸ ਦਿੱਤਾ ਗਿਆ ਪਾਣੀ ਇਹਨੂੰ, ਲੋ ਜੀ ਬਹੁਤ ਟਾਈਮ ਦੇ ਉਰੇ ਬੂਟਾ ਲਾਉਣ ਬਾਰੇ ਕਹਿੰਦੇ ਸੀ ਅਸੀਂ, ਅੱਜ ਲਾਇਆ ਗਾ, ਉਹਦਾ ਕਾਰਨ ਕੀ ਆ ਸਾਰਿਆਂ ਨੂੰ ਪਤਾ ਹੀ ਹੋਣਾ ਗਾ ਵੀ ਉਹ ਨਾ ਬਾਡੀ ਉਹ ਹੁੰਦੀ ਹੁੰਦੀ ਆ ਅੰਦਰ ਹੁੰਦੀ ਹੈ ਜਾਣੀ ਕਿ, ਉਹਦੇ ਕਰਕੇ ਅਸੀਂ ਉਰੇ ਕੋਈ ਵੀ ਰਣ ਕੇ ਛੇੜਿਆ ਨਹੀਂ ਹੈਗਾ ਮਿੱਟੀ ਨੂੰ ਜਦ ਤੱਕ, ਘਰਦੇ ਕਹਿੰਦੇ ਵੀ ਆਪਾਂ ਫੇਰ ਹੀ ਲਾਵਾਂਗੇ, ਤਾਂ ਕਰਕੇ ਹੁਣ ਅਸੀਂ ਕੁਛ ਮਹੀਨੇ ਬਾਅਦ ਲਾ ਰਹੇ ਹਾਂ। ਅਤੇ ਅਵੀ ਭਰੀ ਜਾਂਦਾ ਗਾ ਇਹ ਤੰਗਾਰੇ ਦੋ, ਇੱਕ ਆਹ ਸਿੱਟੀ ਜਾਂਦਾ ਵੀ ਆਹ ਸਿੱਟੀ ਜਾਂਦਾ, ਇੱਕ ਹੈਰੀ ਸਿੱਟੀ ਜਾਂਦਾ ਹੈਗਾ, ਹੁਣ ਆਹ ਆ ਗਿਆ ਹਰਮਨ ਉਹ ਭਰਨ ਲੱਗੇ ਹਾਂ। ਬਾਹਰ ਆਇਆ ਹੁਣ ਅਸੀਂ ਘਰੋਂ, ਆਹ ਆਉਂਦਾ ਹਰਮਨ, ਅਵੀ ਕਿੱਥੇ ਆ, ਉਹ ਆਉਂਦਾ ਇੱਕ ਕਹੀ ਚੱਕੀ, ਅਤੇ ਰੂੜੀਆਂ ਦੇ ਉੱਪਰ ਜਾਂਦੇ ਹਾਂ ਅਸੀਂ, ਰੂੜੀਆਂ ਦੇ ਆਪਣੀ ਇਹ, ਹਾਂ ਅਸੀਂ ਰੂੜੀਆਂ 'ਤੇ ਜਾ ਰਹੇ ਹਾਂ, ਆਪਣੀ ਰੂੜੀ 'ਤੇ ਜਾ ਰਹੇ ਹਾਂ ਜਿੱਥੇ ਘਰਦੇ ਆਪਣੇ ਉਹ ਕਰਦੇ ਨੇ, ਅਤੇ ਹੁਣ ਜਹਾਜ਼ ਆਉਂਦਾ ਕਿਤੇ ਹੈ ਨਾ, ਹੈਲੀਕਾਪਟਰ ਜਵਾ ਜਾਂਦਾ, ਅਸੀਂ ਟਰੈਕਟਰ ਆ ਮੈਂ ਕਿਤੇ ਹੈਲੀਕਾਪਟਰ ਜਵਾ ਜਾਂਦੀ, ਹੁਣ ਇੱਥੋਂ ਰੇਹ ਚੱਕਦੇ ਹਾਂ ਆਪਾਂ, ਉਹਨੂੰ ਰੂੜੀਆਂ ਨੂੰ ਆਪਾਂ ਰੇਹ ਹੀ ਕਹਿੰਦੇ ਹੁੰਦੇ ਨਾ, ਜਿਹੜਾ ਖੇਤਾਂ 'ਚ ਵੀ ਪਾਉਂਦੇ ਹੁੰਦੇ ਨੇ ਉਹ ਚੱਕ ਕੇ, ਉਹ ਜਿਹੜੀਆਂ ਹੈਗੀਆਂ ਨਾ ਟੈਂਕੀਆਂ ਜੀ, ਉਹਨਾਂ 'ਚ ਉਹ ਪਾਉਂਦੇ ਹਾਂ ਥੋੜ੍ਹਾ ਥੋੜ੍ਹਾ ਕਰਕੇ, ਦੋ ਦੋ ਤਿੰਨ ਤਿੰਨ ਪਾਉਂਦੇ ਹਾਂ, ਹੈਂ ਵੀ ਕੋਈ ਨਹੀਂ ਬਸ ਉਹ ਚੱਕ ਲੈਂਦੇ ਮੁਰਗਿਆਂ ਦਾ, ਕਹਿੰਦਾ ਚੱਕ ਕੇ ਉਹ ਪਾਉਂਦੇ ਹਾਂ ਉਹਦੇ 'ਚ, ਬਸ ਆਪਾਂ ਹੀ ਪਾ ਲਾਂਗੇ, ਲੱਭ ਲਿਆ ਓਏ,
ਓ ਠੰਡਾ ਜਾ ਕਿੱਥੋਂ ਲੱਭਿਆ ਵੇ ਇਹ ਰੂੜੀ ਦਾ ਲਾਉਂਦਾ ਜੀ ਉਹਦੇ ਬੰਦੇ ਨੂੰ ਜਾਣ ਲਈ ਆਹ ਬੰਦੇ ਨੂੰ ਕਈ ਬਲਾ ਮੈਂ ਦੇਖਾਉਣਾ ਆਪਣੇ ਵਾਲੇ ਬੜਾ ਬੜੀ ਤੇਜ਼ ਐਟਮ ਹੈ ਇਹ ਕੀ ਨਾਮ ਹੈ ਤੇਰਾ ਜਦ ਤੱਕ ਆਪਾਂ ਬਾੜੀ ਨੂੰ ਪਾਣੀ ਦੇਣਾ ਛੱਡਤਾ ਉਰੇ ਪੈਪ ਲਾ ਕੇ ਲੋ ਬਸ ਆ ਭਰੀ ਗਈ ਥੋੜੀ ਜਿਹੀ ਨੀਚੇ ਖਾਦ ਪਾਤੀ ਆਪਾਂ ਕੁਛ ਕੁ ਤਸਲੇ ਪਾ ਕੇ ਮਿੱਟੀ ਦੇ ਤੇ ਇਹਨੂੰ ਦੇਖਦੇ ਹਾਂ ਇੱਥੇ ਤੱਕ ਭਰਦੇ ਹਾਂ ਥੋੜ੍ਹੀ ਜਿਹੀ ਬਾਹਲਾ ਉੱਪਰ ਤੱਕ ਨਹੀਂ ਭਰਦੇ ਕਿ ਪੂਰੀ ਫੁੱਲਦਾ ਨਹੀਂ ਫਿਰ ਆਪਾਂ 'ਚ ਬੂਟਾ ਵੀ ਖਾਣਾ ਬਹੁਤ ਵਾਲਾ ਅੱਜ ਤਾਂ ਮਿੱਟੀ ਪੈ ਗਈ ਪੂਰੀ ਹੁਣ ਹੈ ਨਾ ਉੱਪਰ ਤੱਕ ਭਰੀ ਗਈ ਬਸ ਥੋੜ੍ਹੀ ਥੋੜ੍ਹੀ ਖਾਲੀ ਰਹੀ ਆ ਹੁਣ ਆਪਾਂ ਇਹਨੂੰ ਬਰਾਬਰ ਜਿਹਾ ਕਰ ਦਿੰਦੇ ਹਾਂ ਪੂਰੀ ਨੂੰ ਉਹਨਾਂ ਨੂੰ ਮਿਕਸ ਜਿਹਾ ਕਰ ਦਈਏ ਬਰਾਬਰ ਹਾਂ ਆਹ ਕੱਢ ਦੇ ਯਾਰ ਹਾਂ ਮੈਂ ਪਲੇਨ ਜਿਹਾ ਹੋ ਗਿਆ ਹੁਣ ਇਹ 'ਚ ਆਹ ਬੂਟਾ ਲਾਉਣ ਲੱਗਦੇ ਹਾਂ ਆਪਾਂ ਇਹ ਹੈਗਾ ਜੀ ਅੰਬ ਦਾ ਬੂਟਾ ਹੁਣ ਇਹਦੇ 'ਚ ਇਹਨੂੰ ਕਰਦੇ ਹਾਂ ਜ਼ਿਆਦਾ ਵੱਡਾ ਨਹੀਂ ਹੁੰਦਾ ਛੋਟਾ ਹੀ ਰਹਿੰਦਾ ਹੈਗਾ ਇਹ ਕਈ ਤਾਂ ਹੁੰਦੇ ਨੇ ਜ਼ਿਆਦਾ ਵੱਡੇ ਹੋ ਜਾਂਦੇ ਨੇ ਵੱਡੇ ਦਰਖਤ ਬਣ ਜਾਂਦੇ ਨੇ ਵੱਡੇ ਹੈ ਨਾ ਇਹ ਨੋਰਮਲ ਰਹਿੰਦਾ ਹੈਗਾ ਛੋਟਾ ਹੀ ਰਹਿੰਦਾ ਇਹਦਾ ਸਾਈਜ਼ ਜ਼ਿਆਦਾ ਵੱਡਾ ਨਹੀਂ ਹੁੰਦਾ ਹੁੰਦਾ ਇਹ ਲਾਉਂਦੇ ਆਪਾਂ ਇਹਦੇ 'ਚ ਸਾਰੀ ਮਿੱਟੀ ਦੀ ਭਰੀ ਗਈ ਅਤੇ ਇਹਦੇ ਵਿੱਚ ਆਪਾਂ ਰੂੜੀ ਤੋਂ ਥੋੜ੍ਹੀ ਜਿਹੀ ਆਪਾਂ ਉਹ ਵੀ ਪਾਤੀ ਸੀ ਹੈ ਨਾ ਰੇਹ ਵੀ ਪਾਤਾ ਸੀ ਇਹਨੂੰ ਲਾ ਕੇ ਇਹਦੇ 'ਚ ਅਤੇ ਫਿਰ 'ਚ ਪਾਣੀ ਪਾਉਣੇ ਆ ਅਤੇ ਜਿਹੜੀ ਇਹਦੇ ਉੱਪਰ ਆ ਵੇਲ ਆ ਇਹ ਆ ਇਹ ਕਿਸੇ ਟਾਈਮ ਹੁਣ ਜਿਵੇਂ ਇਹਦੇ ਅੰਗੂਰ ਲੱਗੇ ਹੋਣੇ ਮਾੜੇ ਮੋਟੇ ਠੀਕ ਆ ਵੀ ਕਿਸੇ ਟਾਈਮ ਵੇਲ ਬਿਲਕੁਲ ਲਾਹ ਦੇਣੇ ਹੋਊਗੇ ਉੱਥੋਂ ਸੁੱਕਣ ਲੱਗ ਗਈ ਵੇਲ ਉਹ ਦੇਖੋ ਹੁਣ ਜਿਹੜੀ ਇਹਦੇ ਉੱਪਰ ਉਹ ਵੇਲ ਜੀ ਲੱਗਦੀ ਆ ਇਹ ਲਾਹ ਦੇਣੀ ਆ ਬਿਲਕੁਲ ਚੱਕ ਦੇਣੀ ਆ ਉੱਪਰ ਹਰਮਨ ਉਹ ਪੈਪ ਕੱਢੀ ਪੈਪ ਰੁਕਿਆ ਹਾਲੇ ਨਾ ਕੱਢੀ ਹਾਲੇ ਪਿਆ ਰਹਿਣਾ ਤੇ ਉੱਥੇ ਰੁਕਿਆ ਮੈਂ ਫੜ ਕੇ ਰੱਖ ਕੱਢ ਲਈ ਠੀਕ ਆ ਸਿੱਧਾ ਜਿਹਾ ਕਰ ਲਿਆ ਹੈਰੀ ਨੂੰ ਸਿੱਧਾ ਜਿਹਾ ਕਰ ਲਿਆ ਹੈਰੀ ਸਿੱਧਾ ਨਹੀਂ ਹੈਗਾ ਆਹ ਤਾਂ ਹਰਮਨ ਚੱਕ ਦੇਣੀ ਹੈ ਯਾਰ ਉੱਪਰ ਆਪਾਂ ਸਾਰੀ ਵੇਲ ਆ ਜਿਹੜੀ ਇਹ ਚਾਦਰਾਂ 'ਤੇ ਜਾਂਦੀ ਹੈ ਸਾਰੀ ਉਹ ਕਰ ਦੇਣੀ ਹੈ ਲਾ ਦੇਣੀ ਇਹ ਚੱਕੀਆਂ ਉਹ ਪੈਪ ਯਾਰ 'ਚ ਪਾ ਦਈਏ ਪਾਣੀ ਭਰਿਆ ਗਿਆ ਪਾਣੀ ਇਹਦੇ 'ਚ ਬਸ ਸੈੱਟ ਆ ਇਹ ਬਿਲਕੁਲ ਮਿੱਟੀ ਮੁੱਟੀ ਕਾਫੀ ਆ ਗਈ ਹੱਦ ਮੈਂ ਕਹਿੰਦਾ ਇੱਥੇ ਤੱਕ ਮਿੱਟੀ ਆ ਗਈ ਹੋਣੀ ਜਿੱਥੇ 500 ਲੀਟਰ ਲਿਖਿਆ ਹੋਣਾ ਹੈਗਾ ਇਹਦੇ ਉੱਪਰ ਇੰਨਾ ਆਪਾਂ ਖਾਲੀ ਰੱਖਿਆ ਹੈਗਾ ਇਹ ਪਾਣੀ ਪੂਣੀ ਪਾਉਣ ਨੂੰ ਹੈ ਨਾ ਇਹ ਛੋਟਾ ਹੀ ਆ ਜਿਹੜਾ ਛੋਟਾ ਹੁੰਦਾ ਹੁੰਦਾ ਹੈਗਾ ਇਹ ਪੇੜ ਜਿਹੜਾ ਵੱਡਾ ਦਰਖਤ ਬਣਦਾ ਹੁੰਦਾ ਉਹ ਵਾਲਾ ਨਹੀਂ ਹੈਗਾ ਇਹ ਸਤਾਰਾਂ ਔਰ ਸਤਾਰਾਂ ਇਹ ਉਹੀ ਨੇ ਜਿਹੜੇ 6 ਕਤੂਰਿਆਂ ਦੇ ਵਿੱਚੋਂ ਸਿਰਫ 2 ਬੱਚੇ ਸੀ 4 ਕਤੂਰਿਆਂ ਦੇ ਵਿੱਚ ਰੰਗ ਡੈਥ ਹੋ ਗਈ ਸੀ ਇਹ ਘਰ ਹੀ ਰਹਿੰਦੇ ਨੇ ਆਪਣੇ ਇਹਨੇ ਰੋਟੀ ਪਾ ਦੀ ਮੁੰਜੀ ਲੱਸੀ ਪਾ ਦੀ ਮੁੰਜੀ ਸ਼ਾਮ ਨੂੰ ਹੈ ਨਾ ਹਾਂ ਗੁਰੇ ਹਾਂ ਬਸ ਨਵਾ ਦੀਦਾ ਹੁੰਦਾ ਥੋੜ੍ਹੇ ਟਾਈਮ ਬਾਅਦ ਇਹਨਾਂ ਲਈ ਸਾਬਣ ਲਿਆਉਂਦੇ ਸੀ ਆਪਾਂ ਜੀਰੂ ਨਾ ਪੈਣ ਤੋਂ ਨਾ ਇਹ ਪੰਛੀਆਂ ਦਾ ਕਿ ਨਹੀਂ ਖਾਣਾ ਇੱਧਰ ਆ ਜਾ ਚਲੋ ਠੀਕ ਆ ਬਾਏ ਬਾਏ ਬਸ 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 ਸ਼ਾਮ ਨੂੰ ਲੱਸੀ ਪਾ ਦੀ ਹੁੰਦੇ ਆ ਹਨੇਰਾ ਜਿਹਾ ਹੁੰਦਾ ਹੁੰਦਾ ਹੈਗਾ ਰੋਟੀ ਨਾਲ ਬਾਈ ਹੁਣ ਅਸੀਂ AC ਜਾ ਕੇ ਬੈਠੇ ਹਾਂ ਦੇਖੋ ਗਰਮੀ ਉਹ
ਸਾਡਾ ਚਾਲਾ ਬੰਦਾ ਤਾਂ ਇੰਨਾ ਗਰਮੀ ਨਾਲ ਬੁਰਾ ਹਾਲ ਹੋ ਗਿਆ। ਬੱਟ ਨਹੀਂ ਹੁੰਦਾ ਜਿਹੜਾ ਬੱਟ ਕਹਿੰਦੇ ਹੁੰਦੇ ਆਪਾਂ, ਉਹ ਪਿਆ ਹੋਇਆ ਪੂਰਾ, ਹਵਾ ਬਿਲਕੁਲ ਨਹੀਂ ਚੱਲਦੀ, ਮਾੜੀ ਮੋਟੀ ਵੀ ਹਵਾ ਨਹੀਂ ਚੱਲਦੀ। ਬਸ ਹੁਣ ਬੈਠ ਰਹੇ ਹਾਂ, ਰੈਸਟ ਕਰਦੇ ਹਾਂ, ਆਰਾਮ ਕਰਦੇ ਹਾਂ, ਨਹਾਉਂਦੇ ਹਾਂ ਧੋਣੇ ਹਾਂ ਸਾਰੇ ਜਾਣੇ, ਅਤੇ ਉਦੋਂ ਬਾਅਦ ਮੈਂ ਹੁਣ ਨਹਾਉਂਦੇ ਨੇ ਸਾਰੇ ਜਾਣੇ। ਮੈਂ ਹਲੇ ਨਹਾਤਾ ਨਹੀਂ ਹੈਗਾ, ਪਹਿਲਾਂ ਮੈਂ ਸੋਚਿਆ ਸੀ ਵੀ ਨਹਾ ਧੋ ਕੇ ਆਰਾਮ ਨਾਲ ਨਾ ਫਿਰ ਵਲੌਗ ਦਾ ਐਂਡ ਕਰੂੰਗਾ, ਅਤੇ ਹੁਣ ਮੈਂ ਕਾਰ 'ਚ ਬੈਠਾ ਹੈਗਾ ਤਾਂ ਕਿ ਆਪਾਂ ਵਲੌਗ ਦਾ ਐਂਡ ਕਰ ਦਈਏ। ਅਤੇ ਅੱਜ ਨਾ 26 ਜੂਨ ਨੂੰ ਰੋਜ਼ੀ ਦਾ ਬਰਥਡੇ ਹੁੰਦਾ ਸੀ ਹਰ ਸਾਲ, ਕਿਉਂਕਿ ਮੇਰੇ ਯਾਦ ਆ ਅਸੀਂ 26 ਜੂਨ 2017 ਨੂੰ ਰੋਜ਼ੀ ਦਾ ਜਲ ਜਾਣ ਕੇ ਰੋਜ਼ੀ ਲਿਆਉਂਦੀ ਸੀ ਘਰ ਆਪਣੇ, ਬਿਲਕੁਲ ਇਹ ਛੋਟੀ ਜਿਹੀ ਸੀ, 35 ਦਿਨਾਂ ਦੀ ਸੀ ਮੇਰੇ ਹਾਲੇ ਵੀ ਯਾਦ ਆ। ਅਤੇ 2024 ਦੇ 5 ਤਰੀਕ ਨੂੰ ਫਰਵਰੀ ਦੇ ਮੰਥ ਦੇ ਵਿੱਚ ਅਤੇ ਇਹਦੀ ਡੈਥ ਹੋ ਗਈ ਸੀ, ਉਹ ਵੀ ਕਿਡਨੀ ਦੇ ਵਿੱਚ ਇਨਫੈਕਸ਼ਨ ਹੋਣ ਕਰਕੇ। ਅਤੇ ਅਸੀਂ ਹਰ ਸਾਲ ਨਾ ਰੋਜ਼ੀ ਦਾ ਬਰਥਡੇ ਮਨਾਉਂਦੇ ਹੁੰਦੇ ਸੀ ਹਰ ਸਾਲ ਬਿਨਾਂ ਕਿਸੇ ਨਾਂਗੇ ਤੋਂ। ਅਸੀਂ ਘਰੇ ਪੇਸਟੀਆਂ ਲਿਆਉਣੀਆਂ ਜਾਂ ਖਾਣ ਪੀਣ ਦਾ ਸਮਾਨ ਲਿਆਉਣਾ, ਰੋਜ਼ੀ ਨੂੰ ਵੀ ਬਹੁਤ ਚੀਜ਼ਾਂ ਖਵਾਉਣੀਆਂ, ਰੋਜ਼ੀ ਨੂੰ ਵੀ ਪੇਸਟੀ ਪੁਸ਼ਟੀ ਖਵਾਉਣੀ, ਅਤੇ ਆਪ ਵੀ ਇੰਜੋਏ ਕਰਨਾ ਪੂਰਾ। ਮੇਰੇ ਕੋਲ ਵੀਡੀਓ ਜਾਂ ਫੋਟੋਆਂ ਪਈਆਂ ਹੋਣਗੀਆਂ, ਮੈਂ ਪਾਵਾਂ ਜਾਂ ਸ਼ਾਇਦ ਨਾ ਪਾਵਾਂ, ਕਿਉਂਕਿ ਵਿੱਚ ਮੇਰੇ ਮੰਮੀ ਡੈਡੀ ਹੁੰਦੇ ਨੇ ਜਾਂ ਘਰਦੇ ਹੁੰਦੇ ਨੇ, ਵਿੱਚ ਫੈਮਿਲੀ ਹੁੰਦੀ ਸੀ, ਉਹ ਫੋਟੋਆਂ ਦੇ ਵਿੱਚ ਅਸੀਂ ਰੋਜ਼ੀ ਦਾ ਬਰਥਡੇ ਮਨਾਉਂਦੇ ਹੁੰਦੇ ਸੀ, ਸੈਲੀਬ੍ਰੇਟ ਕਰਦੇ ਹੁੰਦੇ ਸੀ। 1-2 ਫੋਟੋ ਮੈਂ ਪਾ ਵੀ ਦਊਂਗਾ, ਤੁਸੀਂ ਦੇਖਿਓ। ਅਤੇ ਜਾਣੀ ਕਿ ਇੱਕ ਛੋਟਾ ਜਿਹਾ ਕੇਕ ਕੱਟ ਰਹੇ ਹੁੰਦੇ ਸੀ, ਜਿਵੇਂ ਆਪਾਂ ਅਸੀਂ ਆਪਦਾ ਬਰਥਡੇ ਮਨਾਉਂਦੇ ਹੁੰਦੇ ਹਾਂ ਹਰ ਸਾਲ ਨਾ, ਮੈਂ ਆਪਦਾ ਜਾਂ ਹੈਰੀ ਆਪਦਾ ਬਰਥਡੇ ਮਨਾਉਂਦਾ ਗਾ, ਅਸੀਂ ਉਵੇਂ ਚਾਅ ਕਰਕੇ ਰੋਜ਼ੀ ਦਾ ਬਰਥਡੇ ਮਨਾਉਂਦੇ ਹੁੰਦੇ ਸੀ। ਅਤੇ ਰੋਜ਼ੀ ਦੀ ਜਿਵੇਂ ਬੋਡੀ ਨੂੰ ਆਪਾਂ ਫਰਵਰੀ ਦੇ ਮੰਥ ਦੇ ਵਿੱਚ ਆਪਾਂ ਦਫਨਾਇਆ ਸੀ ਘਰੇ ਆਪਣੇ, ਉਹਦੇ ਕਰਕੇ ਨਾ ਫਿਰ ਘਰਦੇ ਕਹਿੰਦੇ ਵੀ ਆਪਾਂ ਹਾਲੇ ਨਹੀਂ ਬੂਟਾ ਰੋਣਾ, ਵੀ ਹਾਲੇ ਨਾ ਜਾਣੀ ਕਿ ਬੋਡੀ ਡੀਕੰਪੋਜ਼ ਹੁੰਦੀ ਆ, ਗਲਦੀ ਹੁੰਦੀ ਆ, ਵੀ ਉਹਨੂੰ ਹੋ ਜਾਣ ਦਿਓ ਪ੍ਰੋਪਰ, ਵੀ ਫਿਰ ਉਦੋਂ ਬਾਅਦ ਬੂਟਾ ਲਾਵਾਂਗੇ। ਫਿਰ ਨਾ ਮੈਂ ਪਹਿਲਾਂ ਪਿਛਲੇ ਮੰਥ ਅਸੀਂ ਬੂਟਾ ਲਾਉਣ ਲੱਗੇ ਸੀ ਮਈ ਦੇ ਵਿੱਚ, ਫਿਰ ਮੈਂ ਸੋਚਿਆ ਵੀ ਅਗਲੇ ਮੰਥ ਉਹਦਾ ਰੋਜ਼ੀ ਦਾ ਵਿਚਾਰਾ 26 ਤਰੀਕ ਨੂੰ ਰੋਜ਼ੀ ਦਾ ਜਨਮ ਦਿਨ ਹੁੰਦਾ ਗਾ, ਵੀ ਉਸੇ ਦਿਨ ਲਾਵਾਂਗੇ ਆਪਾਂ, ਨਾਲੇ ਯਾਦ ਰਹੂਗਾ ਵੀ ਇਸੇ ਦਿਨ ਬੂਟਾ ਲਾਇਆ ਸੀ। ਅਤੇ ਆਹ ਫੋਟੋ ਇੱਕ ਮੇਰੇ ਕੋਲ ਰੋਜ਼ੀ ਦੀ, ਤੁਹਾਨੂੰ ਦਿਖਾਉਣਾਗਾ, ਇਹ ਫੋਟੋ ਕਰਵਾਈ ਸੀ ਅਸੀਂ ਰੋਜ਼ੀ ਦੀ, ਅਤੇ ਇਹਦੇ 'ਚ ਬਸ ਐਂ ਹੋ ਗਿਆ ਵੀ ਉਹਨੂੰ ਐਕਸਪਾਇਰੀ ਡੇਟ ਤਾਂ ਲਿਖਤੀ ਸੀ ਬਾਈ ਨੇ, ਫੋਟੋਗ੍ਰਾਫਰ ਨੇ, ਉਹਨਾਂ ਨੀਚੇ ਸਾਈਡ ਤੋਂ ਦੂਜੀ ਲਿਖਣੀ ਭੁੱਲ ਗਿਆ, ਉਹ ਹੈਗੀ ਸੀ 2017 ਦੀ ਜਾਣ ਕੇ। ਅਤੇ ਹੁਣ ਆਹੀ ਫੋਟੋ ਰੱਖੀ ਹੋਈ ਆਪਾਂ ਰੋਜ਼ੀ ਦੀ, ਘਰ ਦੇਖ ਲਓ ਇਹ ਲਾਈ ਹੋਈ ਆ। ਅਤੇ ਵੈਸੇ ਫੋਟੋ ਤਾਂ ਕਾਫੀ ਸਾਰੀਆਂ ਨੇ ਰੋਜ਼ੀ ਦੀਆਂ ਆਪਣੇ ਘਰੇ, ਬਹੁਤ ਸਾਰੀਆਂ ਫੋਟੋਆਂ ਨੇ, ਅਤੇ ਹਾਲੇ ਵੀ ਮੋਬਾਈਲ ਦੇ ਵਿੱਚ ਮੈਂ ਕੋਈ ਫੋਟੋ ਇਹਦੀ ਡਿਲੀਟ ਨਹੀਂ ਕਰੀ ਹੈਗੀ, ਹਾਲਾਂਕਿ ਲੈਪਟੋਪ ਦੇ ਵਿੱਚ ਜ਼ਰੂਰ ਪਾਤੀਆਂ ਕਾਬੀਆਂ, ਕਿ ਕਈ ਵਾਰੀ ਮੋਬਾਈਲ ਆਪਾਂ ਮੋਬਾਈਲ 'ਚੋਂ ਡਿਲੀਟ ਕਰ ਦੇਣਾ ਜਾਣੇ ਡਿਲੀਟ ਹੋ ਜਾਂਦੀਆਂ ਫੋਟੋਆਂ। ਅਤੇ ਬਾਕੀ ਮੈਂ ਤਾਂ ਨਾ ਇਹੀ ਕਹੂੰਗਾ ਸਾਰਿਆਂ ਨੂੰ ਵਲੌਗ ਦੇ ਐਂਡ ਦੇ ਵਿੱਚ, ਚਾਹੇ ਤਾਂ ਅਸੀਂ ਅੱਜ ਜਿਹੜਾ ਬੂਟਾ ਲਾਇਆ ਰੋਜ਼ੀ ਦੇ ਜਨਮ ਦਿਨ ਦੇ ਮੌਕੇ 'ਤੇ ਲਾਇਆ ਗਾ, ਅਤੇ ਵੈਸੇ ਸੀ ਪਹਿਲਾਂ ਵੀ ਘਰੇ 1-2 ਵਾਰੀ ਬੂਟੇ ਲਾਉਣ ਬਾਰੇ ਕਹਿ ਸੋਚਦੇ ਸੀ, ਜਿਹੜਾ ਅੰਬ ਦਾ ਬੂਟਾ ਲਾਇਆ ਗਾ ਉਹ ਚਲੋ ਉਹ ਲਹਿਦਾ ਲਾਇਆ ਗਾ ਆਪਾਂ, ਰੋਜ਼ੀ ਦੀ ਥਾਂ 'ਤੇ ਜਿਹੜਾ ਲਾਇਆ ਉਹ ਤਾਂ ਲਾਈ ਲਾਇਆ ਗਾ। ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਥੋੜ੍ਹੀ ਜਿਹੀ ਐਡਵਾਈਸ ਦਿੰਦਾ ਕਿ ਵੀ ਤੁਹਾਡੇ ਆਲੇ ਦੁਆਲੇ ਨਾ ਏਰੀਏ ਦੇ ਵਿੱਚ, ਹਰ ਇੱਕ ਦੇ ਏਰੀਏ ਦੇ ਵਿੱਚ ਨਾ ਕੋਈ ਕਤੂਰੇ ਛੋਟੇ ਕੁੱਤੇ ਬੀਬੀ ਜਾਨਵਰ ਫਿਰਦੇ ਹੁੰਦੇ ਨੇ, ਪੰਛੀ ਫਿਰਦੇ ਹੁੰਦੇ ਨੇ, ਪੰਛੀਆਂ ਨੂੰ ਦਾਣਾ ਪਾਣੀ ਜਿੰਨਾ ਕੁ ਰੱਖ ਸਕਦੇ ਹਾਂ, ਜਿੰਨਾ ਕੁ ਆਪਣੇ ਜਿੰਨੇ ਕੁ ਚ ਆਪਣੇ ਕਪੈਸਿਟੀ ਹੈਗੀ ਆ, ਆਪਾਂ ਨੂੰ ਮਾਲਕ ਨੇ ਜਿੰਨਾ ਕੁ ਦਿੱਤਾ ਗਾ, ਉਹਦੇ 'ਚੋਂ ਬਿਲਕੁਲ ਕੁਛ ਪਰਸੈਂਟ ਹਿੱਸਾ ਕੱਢ ਕੇ ਨਾ ਆਪਾਂ ਨੂੰ ਬੇਜਵਾਨ ਜਾਨਵਰਾਂ ਨੂੰ, ਪੰਛੀਆਂ ਨੂੰ ਅਤੇ ਜਾਨਵਰਾਂ ਨੂੰ ਜ਼ਰੂਰ ਹਿੱਸਾ ਦਿਆ ਕਰੋ ਵਿੱਚ। ਅਤੇ ਇਹਦੇ 'ਚ ਕੋਈ ਨੁਕਸਾਨ ਨਹੀਂ ਹੈਗਾ, ਇਹ ਜਦੋਂ ਆਪਾਂ ਇੱਕ ਰੋਟੀ ਪਾਉਂਦੇ ਆ ਨਾ, ਇਹ ਆਪਾਂ ਨੂੰ ਦੁਆਵਾਂ ਹੀ ਦਿੰਦੇ ਨੇ, ਉਦੋਂ ਉਹ ਬਦਲੇ 'ਚ ਆਪਾਂ ਤੋਂ ਕੁਛ ਮੰਗਦੇ ਨਹੀਂ ਹੈਗੇ, ਹੋਰ ਕੁਛ ਵੀ ਨਹੀਂ ਹੈ ਬਦਲੇ 'ਚ ਆਪਾਂ ਤੋਂ ਮੰਗਦੇ। ਅਤੇ ਇੱਕ ਮੈਂ ਕਹਾਵਤ ਸੁਣੀ ਸੀ, ਕਿਹਾ ਮੈਨੂੰ ਕਾਫੀ ਜਾਣਿਆਂ ਨੇ, ਮੈਂ ਬਹੁਤ ਕਾਫੀ ਜਾਣਿਆਂ ਤੋਂ ਸੁਣੀ ਆ, ਕਹਿੰਦੇ ਜੇ ਕਿਸੇ ਇੱਕ ਇਨਸਾਨ ਦਾ ਆਪਾਂ 3 ਸਾਲ ਕਰੀਏ ਹਨਾ, ਅਤੇ ਉਹ ਤੋਂ ਬਾਅਦ ਆਪਣੇ 'ਤੇ ਮਾੜਾ ਟਾਈਮ ਆ ਜੇ, ਜਾਂ ਆਪਣੇ 'ਤੇ ਗਰੀਬੀ ਆ ਜੇ, ਜਾਂ ਆਪਣੇ 'ਤੇ ਕੋਈ ਦੁੱਖ ਦਾ ਟਾਈਮ ਆ ਜੇ, ਅਤੇ ਆਪਾਂ ਉਨੇ ਤਕੜੇ ਜਾਂ ਆਪਾਂ ਉਨੀ ਆਪਾਂ ਜਿੰਨੀ ਆਪਣੀ ਕੈਪੇਬਿਲਿਟੀ ਹੈਗੀ ਆ ਉਨੀ ਆਪਣੀ ਨਾ ਰਹੇ, ਉਹਦੇ ਤੋਂ ਵੀ ਜੇ ਆਪਾਂ ਬਿਲਕੁਲ ਡਾਊਨ ਪੈ ਜਾਈਏ
ਤਾਂ ਜਿਹੜਾ ਇਨਸਾਨ ਹੁੰਦਾ ਜਿਹਨੂੰ ਆਪਾਂ 3 ਸਾਲ ਪੂਰਾ ਵਧੀਆ ਆਪਾਂ ਉਹਦੇ ਨਾਲ ਸਟੈਂਡ ਕਰਿਆ ਹੁੰਦਾ ਗਾ, ਉਹਨੂੰ ਜੇ ਆਪਾਂ ਖਲਾਇਆ ਪਿਲਾਇਆ ਹੁੰਦਾ ਗਾ, ਉਹ 3 ਦਿਨਾਂ 'ਚ ਭੁੱਲ ਜਾਂਦਾ। ਤੇ ਕਿਸੇ ਇੱਕ ਕੁੱਤੇ ਨੂੰ ਆਪਾਂ 3 ਦਿਨ ਰੋਟੀ ਪਾਈਏ ਹੈ ਨਾ, ਤੇ ਉਹ 3 ਸਾਲ 3 ਜਨਮ ਯਾਦ ਰੱਖਦੇ ਹਨ। ਇੰਨੀ ਵਫਾਦਾਰੀ ਇਮਾਨਦਾਰੀ ਹੁੰਦੀ ਹੈ ਕੁੱਤੇ ਦੇ ਵਿੱਚ, ਇੱਕ ਦੇ ਵਿੱਚ, ਚਾਹੇ ਉਹ ਸਟਰੀਟ ਤੇ ਫਿਰਦਾ ਗਾ ਕਿਤੇ ਵੀ, ਚਾਹੇ ਉਹ ਆਪਣੇ ਘਰੇ ਰੱਖਿਆ ਹੋਇਆ ਗਾ। ਅਸੀਂ ਨਾ ਰੋਜ਼ੀ ਕਦੇ ਵੀ ਇਹ ਸੋਚ ਕੇ ਲੈ, ਅਸੀਂ ਰੋਜ਼ੀ ਥਾਈ ਇਹ ਕਦੇ ਮਤਲਬ ਨਹੀਂ ਸੋਚਿਆ ਕਿ ਆਪਾਂ ਤਾਂ ਕਤੂਰੇ ਲੈਣੇ ਨੇ, ਕਤੂਰੇ ਲੈਣੇ ਨੇ ਤੇ ਆਪਾਂ ਵਪਾਰ ਕਰਨਾ ਕਿ ਆਪਾਂ ਤਾਂ ਕਤੂਰੇ ਵੇਚਣੇ ਨਿੱਕੇ ਲੱਗੇ, ਚਾਹੇ 10,000 ਦਾ ਵੇਖੇ, 15 ਦਾ ਵੇਖੇ, ਜਿੰਨੇ ਦਾ ਵੀ। ਪਰ ਅਸੀਂ ਕਦੇ ਇਹ ਸੋਚ ਸਾਡੇ ਦਿਮਾਗ 'ਚ ਆਈ ਨਹੀਂ ਹੈਗੀ, ਤੇ ਨਾ ਅਸੀਂ ਕਦੇ ਇਹ ਚੀਜ਼ ਬਾਰੇ ਸੋਚੀ ਆ। ਅਸੀਂ ਬਿਲਕੁਲ ਜਿਵੇਂ ਆਪਦੇ ਫੈਮਿਲੀ ਮੈਂਬਰ ਸੀ ਰਹਿੰਦੇ ਸੀ, ਬਿਲਕੁਲ ਅਸੀਂ ਓਦਾਂ ਹੀ ਰੱਖੀ ਆ ਰੋਜ਼ੀ ਵਿਚਾਰੀ। ਤੇ ਚਲੋ ਜਿਵੇਂ ਹੁਣ ਅਸੀਂ ਹੋਇਆ, ਹਰ ਇੱਕ ਦੀ ਜੂਨੀ ਹੁੰਦੀ ਆ, ਜਿੰਨੀ ਜਿਹਨੇ ਭੁਗਤਣੀ ਆ, ਜਿੰਨੀ ਜਿਹਨੇ ਸਪੈਂਡ ਕਰਨੀ ਆ ਉਹਦੀ ਲਾਈਫ ਆਪਦੇ ਪਰਿਵਾਰ ਨਾਲ, ਆਪਦੇ ਯਾਰਾਂ ਦੋਸਤਾਂ ਨਾਲ, ਚਾਹੇ ਉਹ ਕੋਈ ਜਾਨਵਰ ਹੋਵੇ, ਪੰਛੀ ਹੋਵੇ ਜਾਂ ਕੋਈ ਇਨਸਾਨ ਹੋਵੇ, ਉਹ ਜਾਂਦਾ ਹੀ ਜਾਂਦਾ, ਜਿਹੜਾ ਦੁਨੀਆਂ ਤੇ ਆਇਆ ਉਹਨੇ ਜਾਣਾ ਹੀ ਜਾਣਾ ਹੈਗਾ। ਤੇ ਬਾਕੀ ਤੁਹਾਡੇ ਆਲੇ ਦੁਆਲੇ ਜਿੰਨੇ ਵੀ ਕੋਈ ਕੁੱਤੇ ਜਾਨਵਰ ਪੰਛੀ ਫਿਰਦੇ ਹੋਣ, ਉਹਨਾਂ ਦਾ ਖਿਆਲ ਜ਼ਰੂਰ ਰੱਖਿਆ। ਤੁਸੀਂ ਬਲੌਗ ਦੇਖੇ ਹੋਣਗੇ ਆਪਣੇ ਉਧਰਲੇ ਘਰੇ ਨਾ, ਆਪਾਂ ਇੱਕ ਦੋ ਬਲੌਗ ਬਣਾਏ ਸੀ, ਇੱਕ ਤਾਂ ਆਪਾਂ ਬਲੌਗ ਬਣਾਇਆ ਸੀ ਉਧਰਲੇ ਘਰੇ, ਜਿਹੜਾ ਕਿ ਆਪਾਂ ਮੰਜੀ ਹੁੰਦੀ ਸੀ ਉਹ ਮੰਜੀ ਨੂੰ ਟੇਪ ਦੇ ਨਾਲ ਆਪਾਂ ਜੋੜਿਆ ਸੀ, ਉਹਦਾ ਆਪਾਂ ਐਕਸਪੈਰੀਮੈਂਟ ਕੀਤਾ ਸੀ ਇੱਕ ਛੋਟਾ ਜਿਹਾ ਉਈ ਵੈਸੇ ਟੇਪ ਦੇ ਨਾਲ ਹੈ ਨਾ। ਤੇ ਉਧਰਲੇ ਘਰੇ ਸਫਾਈ ਸਫੂਈ ਦਾ ਵੀ ਬਲੌਗ ਆਪਾਂ ਬਣਾਇਆ ਹੋਏਗਾ, ਤੁਸੀਂ ਜ਼ਰੂਰ ਦੇਖਿਓ। ਬਾਕੀ ਉਧਰਲੇ ਘਰੇ ਨਾ ਇੱਕ ਘੁੱਗੀ ਆ, ਉਹ ਘੁੱਗੀ ਦਾ ਖੰਭ ਆ ਜਿਹੜਾ, ਉਹ ਕਿਸੇ ਕੁੱਤੇ ਪਤਾ ਨਹੀਂ ਕਿਸੇ ਕੁੱਤੇ ਨੇ ਉਹ ਕਰਤਾ, ਉਹਨੂੰ ਵੱਢ ਲਿਆ ਪਤਾ ਨਹੀਂ ਕੀ ਹੋਇਆ ਕੀ ਨਹੀਂ, ਮੈਨੂੰ ਕੁਛ ਨਹੀਂ ਪਤਾ ਇੰਨਾ ਇਹਦੇ ਬਾਰੇ। ਉਹਦਾ ਘੁੱਗੀ ਦਾ ਇੱਕ ਖੰਭ ਤਾਂ ਬਿਲਕੁਲ ਠੀਕ ਆ, ਤੇ ਇੱਕ ਖੰਭ ਉਹਦਾ ਘੁੱਗੀ ਦਾ ਨਾ ਬਿਲਕੁਲ ਖਰਾਬ ਜਿਹਾ ਹੋ ਗਿਆ, ਯਾਨੀ ਕਿ ਨੀਚੇ ਡਿੱਗਿਆ ਪਿਆ ਗਾ। ਉਹ 2 ਦਿਨ ਹੋ ਗਏ ਸੀ ਉਧਰਲੇ ਘਰੇ, ਉਹ ਡਿੱਗੀ ਹੋਈ ਆ ਵਿਚਾਰੀ, ਉਹ ਨੀਚੇ ਤੁਰਦੀ ਆ, ਉਹ ਉੱਡਿਆ ਨਹੀਂ ਆਉਂਦਾ ਉਹਦੇ ਤੋਂ ਬਿਲਕੁਲ ਨਹੀਂ। ਅਜੇ ਏਸੀ ਲਾਇਆ ਗਾ, ਗਰਮੀ ਬਹੁਤ ਜ਼ਿਆਦਾ ਯਾਰ। ਤੇ ਉਹ ਘੁੱਗੀ ਦੀ ਗੱਲ ਤੁਹਾਨੂੰ ਦੱਸਦਾ ਸੀ, ਉੱਧਰ ਉਹ ਘੁੱਗੀ ਨੀਚੇ ਡਿੱਗੀ ਹੋਈ ਆ, ਉਹ ਉੱਡਿਆ ਨਹੀਂ ਆਉਂਦਾ ਵਿਚਾਰੀ, ਕਿਉਂਕਿ ਉਹਦਾ ਇੱਕ ਖੰਭ ਬਿਲਕੁਲ ਠੀਕ ਨਹੀਂ ਹੈਗਾ। ਤੇ ਉਹਨੂੰ ਅਸੀਂ ਡੇਲੀ ਜਾਂਦੇ ਹਾਂ ਨਾ, ਜਦੋਂ ਉਧਰਲੇ ਘਰੇ ਅਸੀਂ ਡੇਲੀ ਜਾਂਦੇ ਹਾਂ ਉਹਨੂੰ, ਨਾਲੇ ਤਾਂ ਅਸੀਂ ਜਿਹੜੀ ਚੌਲਾਂ ਦੀ ਕਣੀ ਹੁੰਦੀ ਆ ਉਹ ਪਾ ਕੇ ਆਉਣਾ, ਜਿਹੜੀ ਆਪਣੇ ਵਿਹੜੇ 'ਚ ਪਾਉਂਦੇ ਹਾਂ, ਅਤੇ ਨਾਲੇ ਆਪਾਂ ਉਹਨੂੰ ਪਾਣੀ ਰੱਖ ਕੇ ਆਉਂਦੇ ਹਾਂ। ਹੁਣ ਉਹੀ ਪਾਣੀ ਦੇ ਅਤੇ ਉਹੀ ਚੌਲਾਂ ਦੇ ਸਹਾਰੇ ਉਹ ਚੱਲ ਰਹੀ ਆ, ਅਤੇ ਹੌਲੀ ਹੌਲੀ ਉਹ ਰਿਕਵਰ ਹੋ ਰਹੀ ਆ ਆਪਦੇ ਆਪ, ਉਹ ਪੰਛੀ ਨੇ ਆਪਦੇ ਆਪ ਉੱਡ ਜਾਣਾ ਹੈਗਾ ਹੈ ਨਾ। ਅਤੇ ਇਹ ਪੰਛੀਆਂ ਦੀ ਹੈਲਪ ਕਰਨ ਦੇ ਵਿੱਚ ਜਾਂ ਜਾਨਵਰਾਂ ਦੀ ਹੈਲਪ ਕਰਨ ਦੇ ਵਿੱਚ ਆਪਣਾ ਕੋਈ ਕਿਤੇ ਆਪਣਾ ਮਾੜਾ ਮੋਟਾ ਵੀ ਕਿਤੇ ਆਪਣਾ ਨੁਕਸਾਨ ਨਹੀਂ ਹੋਣ ਲੱਗਿਆ। ਬਹੁਤ ਜ਼ਿਆਦਾ ਬੰਦੇ ਨੇ ਜਿਹੜੇ ਕਿ ਹੈਲਪ ਕਰਦੇ ਵੀ ਨੇ, ਬਹੁਤ ਕੁਛ ਕਰਦੇ ਨੇ ਪੰਛੀਆਂ ਦੀ ਜਾਨਵਰਾਂ ਦੀ, ਜੋ ਕਿ ਆਪਾਂ ਹੈਗੇ ਹਾਂ ਜ਼ਰੂਰ ਹੈਲਪ ਕਰਿਆ ਕਰੋ। ਅਤੇ ਬਾਕੀ ਜਿਹੜੇ ਆਪਣੇ ਤੇ ਘਰ ਦੇ ਆਲੇ ਦੁਆਲੇ ਜਿਹੜੇ ਨਾ 6 ਕਤੂਰੇ ਸੀ, ਇੱਕ ਕੁੱਤੀ ਸੋਈ ਸੀ, 6 ਕਤੂਰੇ ਸੀ ਉਹਦੇ, 4 ਕਤੂਰੇ ਦੀ ਡੈਥ ਹੋ ਗਈ ਸੀ, ਉਹ 2 ਕਤੂਰੇ ਨੇ। ਮੈਨੂੰ ਹੁਣ ਵੀ ਉਹਨਾਂ ਦਾ ਨਹੀਂ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੁੰਦੀ ਕਿ ਜੇ ਅਸੀਂ ਮੈਂ ਤੇ ਹੈਰੀ ਨੇ ਨਾ ਸਾਂਭੇ ਹੁੰਦੇ ਨਾ, ਇਹਨਾਂ ਦੀ ਕੇਅਰ ਨਾ ਕਰੀਏ, ਮੈਂ ਤੇ ਹੈਰੀ ਨੇ ਇੰਨੀ ਜੀ ਜਾਨ ਨਾਲ ਉਹ ਪਾਲੇ ਨੇ ਵਿਚਾਰੇ ਹੈ ਨਾ। ਹੁਣ ਵੀ ਉਹ ਆਪਣੇ ਘਰੇ ਰਹਿੰਦੇ ਨੇ, ਹੁਣ ਵੀ ਉਹਨਾਂ ਦਾ ਇੰਨਾ ਪਿਆਰ ਹੋ ਗਿਆ, ਜਦ ਅਸੀਂ ਕਿਤੇ ਵੀ ਮੈਂ ਤੇ ਹੈਰੀ ਦੋਵੇਂ ਜਾਣੇ ਅਸੀਂ ਮੋਟਰਸਾਈਕਲ ਤੇ ਜਾਈਏ, ਚਾਹੇ ਅਸੀਂ ਤੁਰ ਕੇ ਜਾਈਏ ਗੁਰਦੁਆਰਾ ਸਾਹਿਬ ਕਿਸੇ ਨੂੰ ਜਾਂਦੇ ਹਾਂ, ਉਹ ਸਾਡੇ ਦੂਰ ਦੂਰ ਤੱਕ ਸਾਡੇ ਮਗਰ ਭੱਜੇ ਆਉਂਦੇ ਨੇ, ਘਰੇ ਆਉਂਦੇ ਨੇ, ਸਾਡੇ ਨਾਲ ਆਉਂਦੇ ਨੇ, ਬਾਹਰ ਕਿਤੇ ਜਾਂਦੇ ਸਾਡੇ ਨਾਲ ਹੀ ਹੁੰਦੇ ਨੇ ਉਹਦੇ। ਸਿਰਫ ਕਾਹਦੇ ਲਈ, ਸਿਰਫ ਅਸੀਂ 1-2 ਰੋਟੀਆਂ ਪਾ ਦਿੰਦੇ ਹਾਂ, ਮਾੜੀ ਮੋਟੀ ਜਿਹੜੀ ਆਪਣੇ ਘਰ ਬਚੀ ਹੋਈ ਹੁੰਦੀ ਹੈ ਲੱਸੀ, ਆਪਾਂ ਲੱਸੀ ਪਾ ਦਿੰਦੇ ਹਾਂ, ਹੋਰ ਇਹਨਾਂ ਨੂੰ ਕੁਛ ਨਹੀਂ ਚਾਹੀਦਾ ਆਪਣੇ ਤੋਂ, ਇਹਨਾਂ ਨੂੰ ਆਪਣੇ ਥਾਂ ਕੋਈ ਮਤਲਬ ਨਹੀਂ ਹੈਗਾ ਕਿ ਕੁਛ ਨਹੀਂ ਹੈਗਾ, ਦੇਖ ਲਓ ਕਿ 2 ਰੋਟੀਆਂ ਦੇ ਮੁਕਾਬਲੇ ਇਹ ਇੰਨਾ ਪਿਆਰ ਆਪਾਂ ਨੂੰ, ਇੰਨੀ ਆਪਣੇ ਲਈ ਵਫਾਦਾਰੀ ਦਿੰਦੇ ਨੇ। ਅਤੇ ਜ਼ਰੂਰ ਹੈਲਪ ਕਰਿਆ ਕਰੋ ਜਿਹੜੇ ਆਲੇ ਦੁਆਲੇ ਆਪਣੇ ਕੋਈ ਵੀ ਕੁੱਤੇ ਜਾਨਵਰ ਜਾਂ ਜਾਨਵਰ ਆਪਣੇ ਜਾਨਵਰ ਪੰਛੀ ਹੁੰਦੇ ਨੇ। ਅਤੇ ਰੋਜ਼ੀ ਦੀ ਜਿਹੜੀ ਯਾਦ ਆ, ਚਲੋ ਹਮੇਸ਼ਾ ਆਪਣੇ ਮਨ 'ਚ ਰਹਿਣੀ ਆ, ਇਹ ਨਹੀਂ ਕਦੇ ਦਿਲ 'ਚ ਨਿਕਲਣੀ ਹੈਗੀ ਵਿਚਾਰੀ। ਅਸਲ 'ਚ ਨਾ ਜਦੋਂ ਅਸੀਂ ਰੋਜ਼ੀ ਰੱਖੀ ਸੀ
ਮੈਨੂੰ ਬਿਲਕੁਲ ਤਿਆਉ ਨਹੀਂ ਸੀਗਾ, ਬਿਲਕੁਲ ਪਿਆਰ ਨਹੀਂ ਸੀ ਇਹਦਾ ਕੁੱਤਿਆਂ ਨਾਲ ਜਾਂ ਪੰਛੀਆਂ ਨਾਲ। ਜਦੋਂ ਰੋਜ਼ੀ ਰੱਖ ਲਈ ਸਾਡੇ, ਚਾਹੇ ਉਹ 6 ਸਾਲ ਰਹੀ, 7 ਸਾਲ ਰਹੀ, ਜਿੰਨਾ ਕੁ ਟਾਈਮ ਆ ਸਾਡੇ ਰੋਜ਼ੀ ਰਹੀ, ਉਹ ਨਾ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਮੈਂ ਗਰੰਟੀ ਨਾਲ ਕਹਿਣਾ ਗਾ ਸਾਨੂੰ ਜਾਨਵਰਾਂ ਦੇ ਨਾਲ ਪਿਆਰ ਕਰਨਾ ਸਿਖਾ ਗਈ। ਬੇਜਵਾਨ ਜਾਨਵਰ ਕੋਈ ਵੀ ਹੋਵੇ ਮੈਟਰ ਨਹੀਂ ਕਰਦਾ, ਕੋਈ ਕੁੱਤਾ ਹੋਵੇ, ਕੋਈ ਪੰਛੀ ਹੋਵੇ ਜਾਂ ਕੋਈ ਵੀ ਹੋਵੇ ਨਾ, ਬੇਜਵਾਨ ਚੀਜ਼ ਨਾਲ ਸਾਨੂੰ ਪਿਆਰ ਕਰਨਾ ਸਿਖਾ ਗਈ ਉਹ। ਤੇ ਹੁਣ ਵੀ ਕਈ ਵਾਰੀ ਸਾਨੂੰ ਰਿਸ਼ਤੇਦਾਰ ਜਾਂ ਕਈ ਲੋਕ ਕਹਿ ਦਿੰਦੇ ਨੇ ਵੀ ਤੁਸੀਂ ਹੋਰ ਰੱਖ ਲਓ ਜਾਂ ਸਾਨੂੰ ਆਪਾਂ ਦੇ ਦਿੰਦੇ ਹਾਂ ਤੁਸੀਂ ਹੋਰ ਰੱਖ ਲਓ, ਹੈ ਨਾ। ਹਾਲੇ ਸਾਡਾ ਮਨ ਨਹੀਂ ਬਣਦਾ ਕਿ ਯਾਨੀ ਕਿ ਵੀ ਹਾਲੇ ਅਸੀਂ ਰੱਖੀਏ। ਇਨ ਫਿਊਚਰ ਜੇ ਅਸੀਂ ਰੱਖਾਂਗੇ ਨਾ, ਜ਼ਰੂਰ ਰੱਖਾਂਗੇ, ਇੱਕ ਡੌਗੀ ਹੋਰ ਰੱਖਾਂਗੇ ਜ਼ਰੂਰ, ਤੁਸੀਂ ਤੁਹਾਨੂੰ ਵੀ ਦਿਖਾਵਾਂਗੇ ਆਪਾਂ ਕਿਹੜਾ ਡੌਗੀ ਰੱਖਾਂਗੇ। ਤੇ ਬਾਕੀ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਕਿ ਪੰਛੀਆਂ ਨੂੰ ਤੇ ਜਾਨਵਰਾਂ ਨੂੰ ਪਿਆਰ ਦੇਵੋਗੇ ਨਾ ਤਾਂ ਕੁਦਰਤ ਤੁਹਾਨੂੰ ਪਿਆਰ ਕਰੂਗੀ। ਚਲੋ ਅੱਜ ਦਾ ਵਲੌਗ ਆਪਣਾ ਇੰਨਾ ਕੇ ਸੀ, ਉਮੀਦ ਕਰਦਾ ਅੱਜ ਦਾ ਵਲੌਗ ਸਾਰਿਆਂ ਨੂੰ ਆਪਣਾ ਵਧੀਆ ਲੱਗਿਆ ਹੋਣਾਗਾ, ਹੈ ਨਾ। ਹੁਣ ਮਿਲਦੇ ਹਾਂ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ, ਜਦ ਤੱਕ ਲਈ ਸਾਰਿਆਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੀ ਆ ਰੋਜ਼ੀ ਦੀ ਫੋਟੋ ਆ, ਇਹਦੇ 'ਤੇ ਜਿਹੜੀ ਇਹਦੀ ਜਨਮ ਤਰੀਕ ਆ, ਉਹ ਕਹਿੰਦਾ ਵੀ ਮੈਂ ਲਿਖ ਦੂੰਗਾ, ਵੀਰਾ ਕਹਿੰਦਾ ਵੀ ਮੇਰੇ ਕੋਲ ਲੈ ਆਓ, ਕਹਿੰਦਾ ਮੈਂ ਐਡਿਟ ਕਰ ਦੂੰ ਦੁਬਾਰਾ, ਅਤੇ ਉਹ ਲੈ ਜਾਂਗੇ ਬਸ ਇੱਕ ਦਿਨ ਦਾ, ਕੋਈ ਕਰਾ ਲਿਆ ਹੋਣਾ। ਠੀਕ ਆ, ਚਲੋ ਠੀਕ ਆ ਜੀ, ਹੁਣ ਅਗਲੇ ਵਲੌਗ 'ਚ ਮਿਲਦੇ ਹਾਂ, ਬਾਏ।